ਮੇਰਾ ਪੁੱਤ ਜੀ ਹਾਂਜੀ ਪਾਪਾ ਹਾਂਜੀ ਹਾਂ ਪੁੱਤ ਸੁਣੀ ਰਿਹਾ ਪਿਓ ਖਾਣਾ ਹੀ ਅੱਬਾ ਮੈਨੂੰ ਤੁਹਾਡੇ ਤੇ ਲਾਡੀਆਂ ਆ ਰਹੀਆਂ ਇਹਦਾ ਕੋਈ ਲਾੜ ਹਾਂ ਸਭ ਨੂੰ ਇਸ ਗੱਲ ਦਾ ਆ ਰਿਹਾ ਕਿ ਇਹ ਡਰਦਾ ਹੈ ਨੀਚੀ ਜੀ ਅੱਬੋ ਅੱਬੀ ਹਾਂਜੀ ਅੱਬੂ ਨਾਲੇ ਤੁਹਾਡੇ ਅਦਬ ਕਰੀਏ ਤੇ ਨਾਲੇ ਤੁਹਾਡੀ ਚੁੰਨੀਆਂ ਖਾਈਏ ਇਹ ਕਿੱਥਾ ਅਦਬ ਅੱਬੂ ਉਹ ਲੱਗਦਾ ਮੈਨੂੰ ਛੇੜਨ ਲਿਆ ਅੱਬੂ ਤੇ ਛੇੜਦਾ ਨਹੀਂ ਤੁਹਾਡੇ ਤੇ ਲਾਡੀਆਂ ਹੁੰਦੀਆਂ ਤੇਰੇ ਮੂੰਹ ਦੀ ਜੁੱਤੀ ਨੇ ਨਹੀਂ ਲੋਕਾਂ ਨੂੰ ਸਮਝਦਾ ਫੈਕਸ ਆਈ ਆ ਹੁਣ ਤੁਹਾਡੇ ਮੂੰਹ ਦੀ ਜੁੱਤੀਆਂ ਨੇ ਨਾਲੇ ਤੁਹਾਡੇ ਅਦਬ ਕਰੀਏ ਤੇ ਨਾਲੇ ਤੁਹਾਡੇ ਕੋਲ ਮੂੰਹ ਦੀ ਜੁੱਤੀਆਂ ਲੈ ਕੇ ਬਸ ਕਮਿਸ਼ਨਰ ਉਹ ਮੈਨੂੰ ਲਾਡੀਆਂ ਹੁੰਦੀਆਂ ਉਹ ਤਾਂ ਮੈਂ ਨਹੀਂ ਸੌਦੀਆਂ ਤੋਂ ਤੁਹਾਡਾ ਫੋਨ ਆਇਆ ਹਾਜੀ ਰੋੜੇ ਮਾਰਨ ਤੋਂ ਬੈਠੇ ਨੇ ਦੇਖਿਆ ਨੇ ਉਹ ਬਿਸ਼ਰਮੋ ਮੇਰੇ ਪਿਓ ਨੂੰ ਗੱਲਾਂ ਕਰਦੇ ਹੋ ਕੁੱਤਿਓ ਕਿਸੇ ਗੰਦੀ ਨਸਲ ਦੇ ਹੋ ਓਏ ਉਹ ਵੀ ਆਏ ਤੇ ਪਤਾ ਨਹੀਂ ਨਾ ਕੁੱਤੇ ਸਾਹਮਣੇ ਦੀ ਰਾਸਤਾ ਦੇਖਦੀ ਹੁੰਦੀ ਆ ਅਜੇ ਕਬਰ ਚੋਂ ਅੰਮੀ ਦਾ ਫੋਨ ਆਇਆ ਕੀ ਆਂਦੀ ਏ ਜਿਹੜੀ ਆਪਣੀਆਂ ਬੁੱਢੀਆਂ ਨੂੰ ਸਮਝਾ ਨਾਲ ਦੀ ਕਬਰ ਚ ਮੁਫਤੀ ਨੱਚੀ ਜਾਂਦੀਆਂ ਬੜਾ ਹੈਲੋ ਮਾਮਾ ਅਮੀ ਜੀ ਅਮੀ ਤੋਂ ਨਾ ਚਿੱਟਾ ਗਏ ਆ ਅਮੀ ਤੁਹਾਨੂੰ ਜਾਣਾ ਨਹੀਂ ਸੀ ਚਾਹੀਦਾ ਕਿਉਂ ਨਹੀਂ ਮੈਂ ਕਹਿ ਰਹੀ ਸੀ ਸਜ਼ਾ ਤੇ ਇੱਥੇ ਹੀ ਹੋ ਗਈ ਸੀ ਮਾਮਾ ਜੀ ਅਮੀ ਤੁਹਾਡਾ ਵੀ ਦਿਲ ਨਹੀਂ ਲੱਗ ਰਿਹਾ ਅੱਛਾ ਚਲੋ ਮੈਂ ਕਹਿਣਾ ਵਾ ਅਮੀ ਬੁਲਾ ਰਹੇ ਹੈਲੋ ਜੀ ਜਾਨ ਜੀ ਮੇਰੀ ਜ਼ਿੰਦਗੀ ਮੇਰੀ ਸ਼ਾਦੀ ਆਏ ਲਵ ਯੂ आ दादी मां हाँ जी आ ते वो कुड़ी नहीं जी कहती आपके अकाउंट में रकम ना काफी है ਅੱਬਾ ਨਹੀਂ ਅੰਮੀ ਚੱਲ ਅੰਮੀ ਜੀ ਤੁਹਾਡੀ ਇਜਾਜ਼ਤ ਹੋਵੇ ਤੇ ਅੱਬੂ ਨੂੰ ਮਾਮੂ ਮਾਮੂ ਕਹਿ ਲਿਆ ਕਰੀ ਸ਼ਰਮ ਕੁਰਮੀਨਾ ਕੁੱਤਾ ਸ਼ਰਮ ਨਹੀਂ ਆਉਂਦੀ ਜੀ ਅੰਮੀ ਕੀ ਹੋਇਆ ਉਹ ਕਹਿੰਦੀ ਕਹਿ ਲਿਆ ਕਰੋ ਅੰਮੀ ਮਾਰਦਾ ਨਹੀਂ ਮਾਰਦਾ ਖਬਰਦਾਰ ਮੇਰੇ ਪਿਓ ਨੂੰ ਅੱਜ ਤੋਂ ਬਾਅਦ ਕੋਈ ਗੱਲ ਕੀਤੀ ਨੇ ਓਏ ਸਭ ਪਿਓ ਨੂੰ ਕਹਾਂ ਮੇਰੇ ਪਿਓ ਦੀ ਬਿਸਤੀ ਨਾ ਕਰਿਆ ਕਰੋ ਓਏ ਮੇਰਾ ਪਿਓ ਵੇਖੋ ਕੋੜੇ ਬਦਾਮ ਵੇਚਣ ਵਾਲਾ ओए ਮੇਰੇ ਪਿਓ ਨੂੰ ਕਹਾਂ ਕਿ ਮੈਂ ਤੇਰੀ ਲੱਤਾਂ ਭੰਨ ਦੇਣੀਆਂ ਮੇਰੇ ਪਿਓ ਨੂੰ ਗੱਲ ਕੀਤੀ ਨੇ ਆਪਣਾ ਪਿਓ ਵੇਖੀ ਤੇਰੇ ਪਿਓ ਦਾ ਮੂੰਹ ਇੰਨੀ ਜਿਵੇਂ ਮੱਛੀ ਚੀਰਨ ਵਾਲੀ ਛੁਰੀ ਹੁੰਦੀ ਆਪਣਾ ਪਿਓ ਵੇਖੀ ਕੰਧ ਤੇ ਸੀਮਾ ਸੁੱਕਣ ਵਾਲੀ ਕਾਂਡੀ ਹੁੰਦੀ ਏ ਬਕਵਾਸ ਨਾ ਕਰੀ ਮੇਰੇ ਪਿਓ ਨੂੰ ਗੱਲ ਨਾ ਕਰੀ ਤੇਰਾ ਪਿਓ ਵੇ ਜਿਵੇਂ ਚੀਚੀ ਤੇ ਟੋਪੀ ਰੱਖੀ ਆਪਣਾ ਪਿਓ ਵੇ ਖੋਤੇ ਨੂੰ ਜਾਣ ਵਾਲਾ ਛਣਕਣਾ ਹੁੰਦਾ ਹੈ ਆਪਣਾ ਪਿਓ ਵੇ ਤੁਹਾਡੀ ਮਾਂ ਦਾ ਖਸਮ ਹੁੰਦਾ ਅਬੂ ਇਹ ਨਾ ਕਰਦੇ ਰਹੋ ਜੱਟ ਬਾਹਰ ਤੂੰ ਦਫਾ ਓਏ ਕਿਸੇ ਚੱਲਦੇ ਆ ਤੂੰ ਬੇਟੇ ਤੇਰੀਆਂ ਗੱਲਾਂ ਤੋਂ ਲੱਗਦਾ ਕਿ ਤੂੰ ਹੈ ਹੀ ਕਿਸੇ ਕੰਜਰ ਦਾ ਦੇਖੇ ਪਾਪਾ ਹਾਂਜੀ ਆਪਾਂ ਕੇ ਲక్ష్ਮੀ ਚੌਂਕ ਜਾਓ ਉਹ ਮਰਾਨ ਸਾਹਿਬ ਬਗੈਰ ਕੰਮ ਨੂੰ ਕਲੀਅਰ ਦੇ ਰਿਹਾ ਮੇਰਾ ਵਾਸਤਾ
करते हैं नहीं माता अबू शर्म आ रही है चलो नहीं करते नहीं करते मैं सोचा तेरा ब्याह करना मेरा पुत्र मेरा दोस्त है नजीर शेख हाँ जी वो भी धी जवान हो गई है वो जी इडी को नहीं बाबा बताइए वो जवान हो गई है चिट्टी दूध बड़ी सोहनी निकली हुई सारी चिट्टी सारी फुल चिट्टी फुल उधर तेरा ब्याह करना नहीं है जिड्डी तुम्हें देखनी तुझे आप ही फिर कर लो इथों पानी लंघदा नजर आंदा एडी चिट्टी आ इथों हां अब सारा तो नहीं होगा सारा नहीं आंदा बस नाम सही गल करके तेरा ब्याह करना प्यार हो जाएगा ब्याह की तैयारी शुरू करा ब्याह की तैयारी शुरू चलो तो बड़ा कमरा भी चुकान मारो ਆਨੇ ਬਾਹਰ ਚੱਲ ਅਗਰ ਜਿੱਕਾ ਬੇਰੂ ਲੈ ਕੇ ਸੌਣਾ ਮੇਰੀ ਬੀਬੀ ਅੰਦਰ ਚੱਲੋ ਮੈਂ मैं नहीं ब्याह सोना ਓਏ ਸੀ ਸ਼ਾਦੀशुदा ਤੂੰ ਛੜਾ ਛਾੜ छो जी ਆਹੋ ब्याह ये ਉਹ ਜਾ ਜਾ कोठे ते बिस्तरा है ਜਿੱਥੇ ਬੰਦਾ ਜੰਮਿਆ ਆਇਆ ਉੱਥੇ ਹੀ ਹੁੰਦਾ छाते रहोगे असि ਛੱਤ ਤੇ ਜਾ ਜਿੱਥੇ ਮਰਜ਼ੀ ਰਹਿ ਛੋਟਾ ਭਰਾ ਤੇ ਛੋਟਾ ਬਣ ਕੇ ਰਹਿ ਨਵੇਂ ਵਿਆਹ अब 5 साल पुराने हो ਤੁਹਾਡੇ ਤੇ ਕੰਬਲ ਤੇ ਧੋ ਕੇ ਨਿੱਕੇ ਹੋ ਗਏ ਨੇ ਇੱਕ ਬੰਦਾ ਨੂੰ ਬੈਠੇ ਦੂਜਾ ਨੰਗਾ ਹੀ ਹੁੰਦਾ ਆ ਜਾ ਕੰਮ ਕਰ ਇੱਧਰ ਨਵੇਂ ਵਿਆਹ ਨਵੀਆਂ ਸੜਕਾਂ ਨਵੇਂ ਟੋਲ ਪਲਾਜ਼ੇ ਦਵਾ ਦੇ ਜਾਨੂ ਆ ਜਾ ਬਾਹਰ ਬੜੇ ਠੰਡ ਤਰਸੇ ਬੈਠੇ ਆਏਗਾ ਮੈਂ ਕਿਹਾ ਜਾਨ ਕਦੀ ਪਿਆਰ ਦੀ ਕੀ ਗੱਲ ਕਰ ਲਿਆ ਕਰ ਸ਼ਕਲ ਆ ਕੇ ਨਾਲ ਦੀ ਗੱਲ ਕਰਾਂ ਮੈਂ ਸ਼ਕਲ ਇਧਰ ਇਨਸਾਫ ਕਰਾ ਲੈ ਕੌਣ ਸੋਣਾ ਜਾਨ ਮਾਰ ਜਾਨੂ ਮੈਂ ਤੇਰੇ ਨਾਲ ਬੜਾ ਪਿਆਰ ਕਰਨਾ ਅੱਛਾ ਕੱਲ ਤੇਰੇ ਪਿਆਰ ਦੇ ਸਾਬਣ ਵਾਲਾ ਪਾਣੀ ਪੀ ਮੈਂ ਕੰਨਾਂ ਪਾਣੀ ਨਾਲ ਬੁਲਬੁਲੇ ਕੱਢਦਾ ਰਿਹਾ ਇਹ ਕਿਹੜਾ ਪਿਆਰ ਅੱਛਾ ਸਾਡੇ ਤੂੰ ਨਾ ਮੈਨੂੰ ਡਾਇਮੰਡ ਸੱਟ ਲੈ ਤੇ ਮੈਂ ਮੰਨ ਜਾਵਾਂ ਡਾਇਮੰਡ ਦਾ ਸੱਟ ਹਾਂ ਮੈਂ ਗਰੀਬ ਆਦਮੀ ਆ ਡਾਇਮੰਡ ਦਾ ਗੱਦਾ ਲੈ ਆਇਆ ਖਾਣਾ ਖਰਾਬ ਮੈਨੂੰ ਨਹੀਂ ਪਤਾ ਚਲ ਠੀਕ ਹੈ ਤੂੰ ਤੁਸੀਂ ਪ੍ਰਾਡੋ 'ਚ ਬੈਠੇ ਜਿਹਦੇ ਜੇ ਪ੍ਰਾਡੋ 'ਚ ਪਰਾਡੋ 'ਚ ਬੈਠਾ ਤੇ ਨਹੀਂ ਤੂੰ 2 ਦਫਾ ਥੱਲੇ ਜ਼ਰੂਰ ਆਇਆ ਦਾਦੇ ਆ ਜਾ ਨਾ ਤੇਰੀ ਛੋਟੀ ਭਰਜਾਈ ਏ ਹੁਣ ਇਹਨਾਂ ਅਸੀਂ ਭਰਜਾਈਆਂ ਨਹੀਂ ਕਹਿੰਦੇ ਅਸੀਂ ਭੈਣ ਕਹਿੰਦੇ ਆ ਭੈਣਾ ਜੀ ਆ ਲਈ ਕੀ ਪਕਾਇਆ ਈ? ਯਾਰ ਖਾਣੇ ਜ਼ਹਿਰ ਤੂੰ ਖਾ ਲਿਆ ਇਹਨੇ ਕੱਲ ਵੀ ਜ਼ਹਿਰ ਖਾਦਾ ਕਹਿੰਦੀ ਮੇਰੀ ਕਬਜ਼ ਠੀਕ ਹੋ ਗਈ ਲਾਲਾ ਬੰਦਿਓ ਹਾਂ ਕੋਈ ਨਹੀਂ ਕਹਿ ਰਹੇ ਹੋਰ ਸੁਣਾ ਬਾਜੀ ਹਾਂ ਠੀਕ ਹੈ ਤੈਨੂੰ ਪਤਾ ਤੇਰੀ ਬੁੱਢੀ ਨੇ ਵਾਲੇ ਪਿੰਡ ਬਣਾਈ ਸਟਿੰਗ ਦੀ ਬੋਤਲ ਪੀ ਕੇ ਸੁੱਚ ਚੁੰਗਾ ਜਾਨ ਕੀ ਗੱਲ ਹੈ ਗੱਲਾਂ ਤੇ ਬੜੀਆਂ ਹੋ ਗਈਆਂ ਹਾਂ ਇੱਕ ਗੱਲ ਗੌਰ ਨਾਲ ਸੁਣ ਇਹ ਮੁਸਲਮਾਨ ਜਿਹੜੇ ਜਜ਼ਬੇ ਦੇ ਤਹਿਤ ਬੈਠੇ ਨੇ ਇੰਨੀ ਠੰਡ 'ਚ ਇਹੋ ਜਿਹਾ ਡਾਂਸ ਕਰ ਲਾਸ਼ ਨਹੀਂ ਮੈਂ ਟੋਕਲ ਲਾ